हाँ जी भैन तुसी कित्थों है? मैट्रो ਦੇ ਕੋਲੋਂ ਸਰਬੋਧਾ ਰੋਡ ਤੋਂ ਖਾਣ ਵਾਸਤੇ ਆਏ स्पैशल इन्हां दा नाम सुन के आए हो तुसी? ਸਪੈਸ਼ਲ ਅਸੀਂ ਅੱਗੇ ਵੀ ਕਈ ਦਫਾ ਆਏ ਹਾਂ ਹੁਣ ਸਪੈਸ਼ਲ ਅਸੀਂ ਆਏ ਹਾਂ टेस्ट किदां दा लगा तुहानू? ਟੇਸਟ ਬੜਾ ਜ਼ਬਰਦਸਤ ਹੈ ਠੀਕ ਹੈ ਕਦੇ ਜਿਹੜੀ ਤਰ੍ਹਾਂ ਆਏ ਆ ਔਰ ਸਸਤਾ ਸਾਹਿਬ ਵੀ ਹੁਣੀ ਖੜੇ ਨੇ ਬੀਫ ਪੁਲਾਓ ਤੇ ਇਹ ਇਹਨਾਂ ਦੀ ਰੇੜੀ ਸਮੁੰਦਰੀ ਰੋਡ ਦੇ ਉੱਤੇ ਰੇੜੀ ਹੈ ਜੀ ਇਹਨਾਂ ਦੀ ਮਾਸ਼ਾਅੱਲਾ ਬੀਫ ਪੁਲਾਓ ਤੇ ਨਾਲ ਇਹਨਾਂ ਦੇ ਕੋਲ ਕਬਾਬ ਚਪਲੀ ਕਬਾਬ ਲਗਾ ਰਹੇ ਨੇ ਤੇ ਰਸ਼ ਮਾਸ਼ਾਅੱਲਾ ਦੇਖੋ ਖਾਨ ਸਾਹਿਬ ਕੋ ਪੂਰਾ ਲੱਗਾ ਵਾ ਤੁਸੀਂ ਵੀ ਕਦੋਂ ਲੰਘੋ ਇੱਥੋਂ ਦੇ ਟੇਸਟ ਲਾਜ਼ਮੀ ਕਰੋ ਟੇਸਟ ਵੀ ਅੱਛਾ ਚਾਵਲਾਂ ਦਾ ਵੀ ਤੇ ਕਬਾਬਾਂ ਦਾ ਵੀ है भाई हुणे भी माशाल्लाह बैठे खा रहे ने कहते काफी अच्छा टेस्ट है बीफ पुलाव ते नाल चपली कबाब साथ हुणे खड़े है जी समुंदरी रोड दे उत्ते एक कबाब दो नान आ भाई हुणे बाकी भी नाश्ता रोटी खान लगे दोपहर की इत्थे चावल भी लाए हैं भाई उन्होंने ते कबाब भी है रोटी भी है ਅਸੀਂ ਵੀ ਲਵਾਉਂਦੇ ਆ ਤੇ ਖਾ ਕੇ ਚੈੱਕ ਕਰਦੇ ਹਾਂ ਦੁਪਹਿਰ ਦੀ ਰੋਟੀ ਖਾਣ ਅੱਜ ਚੈੱਕ ਕਰਦੇ ਆ ਇਹਨਾਂ ਦੇ ਖਾਨ ਸਾਹਿਬ ਉਹਨਾਂ ਦਾ ਜਾਇਕਾ ਤੇ ਤੁਹਾਨੂੰ ਦੱਸਦੇ ਆ ਬਾਕੀ ਤੇ ਨਾਲ ਹੋ ਜਾਂਦਾ ਭਾਈ ਹੁਣੇ ਖਾ ਕੇ ਦੱਸਣਗੇ ਕਿੱਦਾਂ ਦੇ ਆ ਹਾਂਜੀ ਭਾਈ ਨੇ ਟੇਸਟ ਚੈੱਕ ਕਰਕੇ ਦੱਸੋ ਟੇਸਟ ਕਿੱਦਾਂ ਹਲਕਾ ਹੀ ਆ ਠੀਕ ਆ 11 ਕਰਦਾ ਵਾ ਸਹੀ ਆ 11 ਹੀ ਹੈ ਚਲੋ ਨਾਲ ਨਾਨ ਇਹਦੇ ਨਾਲ ਰਾਇਤਾ ਇਹ ਭਾਈ ਹੁਣੀ ਆਪਣੇ ਤੇ ਬਹਿ ਕੇ ਖਾਣੇ ਆ ਗਏ ਜੀ ਇਹਨਾਂ ਦੇ ਚਾਵਲ ਵੀ ਨਾਲ ਚਾਵਲ ਵੀ ਟੇਸਟ ਕਰਕੇ ਤੇ ਤੁਹਾਨੂੰ ਦੱਸਾਂਗੇ ਬੀਫ ਪੁਲਾਓ ਬੰਨੂ ਬੀਫ ਪੁਲਾਓ ਦੇਸੀ ਜਿਹਾ ਮਾਹੌਲ ਆ ਭਾਈ ਜੀ ਤੋਲ ਕੇ ਦੇਸੀ ਜਿਹਾ ਕੀ ਕਿਲੋ ਦਿੰਦੇ ਚਾਵਲ ਕੀ ਕਿਲੋ ਦਿੰਦੇ ਤੁਸੀਂ ਭਾਈ ਨੇ 400 ਰੁਪਏ 400 ਰੁਪਏ ਕਿਲੋ ਚਾਵਲ ਤਨਵੀਰ ਕਿੱਦਾਂ ਠੀਕ ਆ ਮਾਹੌਲ ਠੀਕ ਆ ਕਿ ਨਹੀਂ ਤੁਸੀਂ ਕਿੱਥੋਂ ਹੈ ਗਾਇਸ ਤੋਂ ਮੈਟਰੋ ਦੇ ਕੋਲੋਂ ਸਰਬੋਧਾ ਰੋਡ ਤੋਂ ਖਾਣ ਵਾਸਤੇ ਆਏ ਸਪੈਸ਼ਲ ਇਹਨਾਂ ਦਾ ਨਾਮ ਸੁਣ ਕੇ ਆਏ ਹੋ ਤੁਸੀਂ ਸਪੈਸ਼ਲ ਅਸੀਂ ਅੱਗੇ ਵੀ ਕਈ ਦਫਾ ਆਏ ਹਾਂ ਹੁਣ ਸਪੈਸ਼ਲ ਅਸੀਂ ਆਏ ਹਾਂ ਟੇਸਟ ਕਿੱਦਾਂ ਦਾ ਲੱਗਾ ਤੁਹਾਨੂੰ ਟੇਸਟ ਬੜਾ ਜ਼ਬਰਦਸਤ ਹੈ ਠੀਕ ਹੈ ਕਦੇ ਜਿਹੜੀ ਤਰ੍ਹਾਂ ਆਏ ਆ ਔਰ ਸਸਤਾ ਵੀ ਹੈ ਟੇਸਟ ਵੀ ਅੱਛਾ ਹੈ